ਪੁਲਿਸ ਦੇ ਵੱਲੋਂ ਨਸ਼ਿਆਂ ਦੇ ਮਾਮਲੇ ਦੇ ਵਿੱਚ ਫੜੇ ਗਏ ਵਹੀਕਲਾਂ ਦੀ ਨਿਲਾਮੀ ਕੀਤੀ ਹੈ। ਥਾਣੇ ਦੇ ਵਿੱਚ 49 ਵਹੀਕਲ ਨੇ ਜਿਨ੍ਹਾਂ ਦੀ ਨਿਲਾਮੀ ਕੀਤੀ ਹੈ। ਲੱਖਾਂ ਦੇ ਵਿੱਚ ਇਹ ਵਹੀਕਲ ਵਿਕੇ ਨੇ। ਸਰਕਾਰੀ ਖਜ਼ਾਨੇ ਦੇ ਵਿੱਚ ਸਾਰਾ ਪੈਸਾ ਜਮ੍ਹਾਂ ਹੋਵੇਗਾ। ਖੁੱਲ੍ਹੀ ਬੋਲੀ ਕਰਵਾ ਕੇ ਪੁਲਿਸ ਦੇ ਵੱਲੋਂ ਸਾਰੇ ਵਹੀਕਲਾਂ ਨੂੰ ਵੇਚਿਆ ਗਿਆ। ਵੱਖ ਵੱਖ ਥਾਣਿਆਂ ਦੇ ਵਿੱਚ ਇਹ ਵਹੀਕਲ ਖੜ੍ਹੇ ਸੀ। ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਵਹੀਕਲ ਡਿਸਪੋਜ਼ਲ ਕਮੇਟੀ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਬੋਲੀ ਦਾ ਫੈਸਲਾ ਕੀਤੇ ਗਏ। ਕੇਸਾਂ ਦੇ ਵਿੱਚ ਕੁੱਲ 49 ਵਾਹਨ ਨੇ, ਜਿਨ੍ਹਾਂ ਦੇ ਵਿੱਚੋਂ 35 ਦੋ ਪਹੀਆ ਅਤੇ 14 ਚਾਰ ਪਹੀਆ ਵਾਹਨ ਨੇ। ਇਹਨਾਂ ਦੀ ਨਿਲਾਮੀ ਕੀਤੀ ਹੈ ਔਰ ਪੈਸਾ ਸਾਰਾ ਲੱਖਾਂ ਦੇ ਹਿਸਾਬ ਨਾਲ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇਗਾ। ਨਸ਼ਿਆਂ ਦੇ ਮਾਮਲੇ ਦੇ ਵਿੱਚ ਇਹ ਵਹੀਕਲ ਨੇ ਜਿਹੜੇ ਨਸ਼ਾ ਤਸਕਰਾਂ ਤੋਂ ਫੜੇ ਗਏ ਸੀ, ਜਿਸ ਤੋਂ ਬਾਅਦ 49 ਵਹੀਕਲਾਂ ਦੀ ਹੁਣ ਨਿਲਾਮੀ ਕੀਤੀ ਜਾਵੇਗੀ। NDPS ਮੁਕੱਦਮੇ ਵਿੱਚ ਵੱਖ ਵੱਖ ਵਹੀਕਲ ਦੀ ਨਿਲਾਮੀ ਕੀਤੀ ਹੈ ਸਰ, ਉਹਦੇ ਬਾਰੇ ਜਾਣਕਾਰੀ ਦੇ। ਮਾਨਯੋਗ DGP ਪੰਜਾਬ ਸਾਹਿਬ ਅਤੇ SSP ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ IPS ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ NDPS ਕੇਸਿਸ ਦੇ ਜਿਹੜੀ ਕੇਸ ਪ੍ਰੋਪਰਟੀ ਅਨਕਲੇਮਡ ਸੀਗੀ ਉਹਦੀ ਅੱਜ ਓਪਨ ਆਕਸ਼ਨ ਕੀਤੀ ਹੈ, ਜਿਸ ਵਿੱਚ 49 ਵਹੀਕਲ ਟੋਟਲ ਅਸੀਂ ਆਕਸ਼ਨ ਕੀਤੇ ਨੇ, ਜਿਸ 'ਚ 35 ਵਹੀਕਲ ਟੂ ਵੀਲਰਸ ਨੇ ਅਤੇ 14 ਵਹੀਕਲ ਫੋਰ ਵੀਲਰ ਨੇ। ਟੋਟਲ ਅਸੀਂ 456,070 ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰੀ। ਪੁਲਿਸ ਦੇ ਵੱਲੋਂ ਨਸ਼ਿਆਂ ਦੇ ਮਾਮਲੇ ਦੇ ਵਿੱਚ ਫੜੇ ਗਏ ਵਹੀਕਲਾਂ ਦੀ ਨਿਲਾਮੀ ਕੀਤੀ ਹੈ। ਥਾਣੇ ਦੇ ਵਿੱਚ 49 ਵਹੀਕਲ ਨੇ, ਜਿਨ੍ਹਾਂ ਦੀ ਨਿਲਾਮੀ ਕੀਤੀ ਹੈ। ਲੱਖਾਂ ਦੇ ਵਿੱਚ ਇਹ ਵਹੀਕਲ ਵਿਕੇ ਨੇ। ਸਰਕਾਰੀ ਖਜ਼ਾਨੇ ਦੇ ਵਿੱਚ ਸਾਰਾ ਪੈਸਾ ਜਮ੍ਹਾਂ ਹੋਵੇਗਾ। ਖੁੱਲ੍ਹੀ ਬੋਲੀ ਕਰਵਾ ਕੇ ਪੁਲਿਸ ਦੇ ਵੱਲੋਂ ਸਾਰੇ ਵਹੀਕਲਾਂ ਨੂੰ ਵੇਚਿਆ ਗਿਆ। ਵੱਖ ਵੱਖ ਥਾਣਿਆਂ ਦੇ ਵਿੱਚ ਇਹ ਵਹੀਕਲ ਖੜ੍ਹੇ ਸੀ। ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਵਹੀਕਲ ਡਿਸਪੋਜ਼ਲ ਕਮੇਟੀ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਬੋਲੀ ਦਾ ਫੈਸਲਾ ਕੀਤੇ ਗਏ। ਕੇਸਾਂ ਦੇ ਵਿੱਚ ਕੁੱਲ 49 ਵਾਹਨ ਨੇ, ਜਿਨ੍ਹਾਂ ਦੇ ਵਿੱਚੋਂ 35 ਦੋ ਪਹੀਆ ਅਤੇ 14 ਚਾਰ ਪਹੀਆ ਵਾਹਨ ਨੇ। ਇਹਨਾਂ ਦੀ ਨਿਲਾਮੀ ਕੀਤੀ ਹੈ ਔਰ ਪੈਸਾ ਸਾਰਾ ਲੱਖਾਂ ਦੇ ਹਿਸਾਬ ਨਾਲ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇਗਾ। ਨਸ਼ਿਆਂ ਦੇ ਮਾਮਲੇ ਦੇ ਵਿੱਚ ਇਹ ਵਹੀਕਲ ਨੇ ਜਿਹੜੇ ਨਸ਼ਾ ਤਸਕਰਾਂ ਤੋਂ ਫੜੇ ਗਏ ਸੀ, ਜਿਸ ਤੋਂ ਬਾਅਦ 49 ਵਹੀਕਲਾਂ ਦੀ ਹੁਣ ਨਿਲਾਮੀ ਕੀਤੀ ਜਾਵੇਗੀ। NDPS ਮੁਕੱਦਮੇ ਵਿੱਚ ਵੱਖ ਵੱਖ ਵਹੀਕਲ ਦੀ ਨਿਲਾਮੀ ਕੀਤੀ ਹੈ ਸਰ, ਉਹਦੇ ਬਾਰੇ ਜਾਣਕਾਰੀ ਦੇ। ਮਾਨਯੋਗ DGP ਪੰਜਾਬ ਸਾਹਿਬ ਅਤੇ SSP ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ IPS ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ NDPS ਕੇਸਿਸ ਦੇ ਜਿਹੜੀ ਕੇਸ ਪ੍ਰੋਪਰਟੀ ਅਨਕਲੇਮਡ ਸੀਗੀ ਉਹਦੀ ਅੱਜ ਓਪਨ ਆਕਸ਼ਨ ਕੀਤੀ ਹੈ, ਜਿਸ ਵਿੱਚ 49 ਵਹੀਕਲ ਟੋਟਲ ਅਸੀਂ ਆਕਸ਼ਨ ਕੀਤੇ ਨੇ, ਜਿਸ 'ਚ 35 ਵਹੀਕਲ ਟੂ ਵੀਲਰਸ ਨੇ ਅਤੇ 14 ਵਹੀਕਲ ਫੋਰ ਵੀਲਰ ਨੇ। ਟੋਟਲ ਅਸੀਂ 456,070 ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰੀ।